जसबीर भुल्लर दी 2011 विच छपी किताब मन हुजरा विचों पेश है कहानी बुढ़ी लूंबड़ी ते जंगली घोड़े। आवाज मनप्रीत सहोता। जंगल घुप हनेरे विच डुब्बा होया सी। दूर तक ना किधरे जुगनुआ दा चानन सी ते ना दीवियां दी लो, बस जंगली जानवरां दियां बलदियां खूंखार अखां सन। ओ सारे एक दूजे नूं मारन लई घात लाई बैठे सन। की हो गया ए इस जंगल नूं? पुराने बोर्ड दी दाढ़ी कंबी, रात दी भयानकता विच उस दे पत्ते हिले। ए हनेरा वेखना भी बाकी सी। उल्लू ने पर फड़फड़ाए ते संघने पत्तियां वल खिसक गया। इस जंगल दी शाम मेरा साह लैके डुबदी सी, इस जंगल दी सवेर मेरा ना लैके चढ़दी सी। बोर्ड ने हौका भरिया, तू परेशान ना हो, ये तेरा अपना जंगल है। उल्लू ने बोर्ड नू हौसला दिता, मैं तेनू कहानी सुनाना वा, रात बीत जाएगी तेरी भी ते मेरी भी ते जंगल दी भी। बोहड़ फिक्का जिहा हसया, हां जंगल दी भी। उल्लू दी आवाज जिवें बहुत दूरों आ रही सी। सुन, ए जग बीती है, पर की पता है ए तेरी भी हड बीती ही होवे। एक जंगल सी बहुत वड्डा ते घना। उस जंगल विच भांत भांत दे जीव जंतु रहिंदे सन। जंगल रुमक दियां हवावां नाल उन्हां नूं लोरियां दिंदा सी, पत्तियां नाल थापड़दा सी ते मीह हनेरी वेले छत बन जांदा सी। ओह फिर भी जंगल ही सी। कदी मौसम दियां कनकोर घटावां विच घिर जांदा सी ते कदी वाछड़ विच। कदी अपने पिंडे ते कक्कर झलदा सी ते कदी लूआं। कदी मलियां दी दोस्ती विच वलूंदरिया जांदा सी ते कदी खुद उस नूं भी कंडे उग आउंदे सन। हुण ओह बहुत दिनां तों हुसड़ हंडा रिहा सी। जंगल दे चमासियां वेले इक रात झींगरां ते बींडियां ने सुर अलापी। कचूर जिहियां टाणियां उत्ते संगालू डोडियां हौली हौली खिड़ियां ते फिर सूहियां हो के अपने ही भार नाल झुक गईयां। पत्तियां उत्ते त्रेल कंबण लग पई। दूर किधरे सुत्ते जंगल दी जाई ने आकड़ पन्नी शरीर छंडिया ते फिर कन्न खड़े कर ले। उन्हें नथने फुला के हवा विच्चों कुछ सुंघिया तां उदियां अखां चमकण लग पईयां। ये जंगल दी जाई सी बुढ़ी लूंबड़ी। बुढ़ी लूंबड़ी जंगल दे अध तक पब्बां भार तुरी गई ते फिर शह के जंगल दे खाली सिंघासन उत्ते बैठ गई। लूंबड़ी दे बहन सार ही तेज हवावां झुलण लगियां। जंगली जानवर आपो अपने घोरनिया वल दौड़ पए। झखड़ ने रुखां दे पत्ते चीर दित्ते। दरख्तां दियां टाणियां कड़ कड़ करके टुटन लग पईयां। झखड़ दे थम्मण तक बुढ़ी लूंबड़ी सिंघासन नाल चंबड़ी पई रही।
ਬੁੱਢੀ ਲੂੰਬੜੀ ਸਿੰਘਾਸਣ ਤੇ ਬਿਰਾਜਮਾਨ ਸੀ। ਸੱਪ ਹੌਲੀ ਹੌਲੀ ਵਰਮੀਆਂ ਵਿੱਚੋਂ ਨਿਕਲੇ ਤੇ ਸਿੰਘਾਸਣ ਦੀਆਂ ਲੱਤਾਂ ਦੁਆਲੇ ਕੁੰਡਲ ਮਾਰ ਕੇ ਬੈਠ ਗਏ। ਚੂਹੇ ਖੁੱਡਾਂ ਵਿੱਚ ਲੁਕੇ ਹੋਏ ਸਨ, ਲੁਕੇ ਹੀ ਰਹੇ। ਜੰਗਲ ਦੇ ਜੀਵ ਜੰਤੂ ਵਹੀਰਾਂ ਕੱਤ ਕੇ ਆਏ ਤੇ ਡੰਡੌਤ ਕਰਕੇ ਚਲੇ ਗਏ। ਇੱਕ ਮਾਸੂਮ ਜਿਹਾ ਖਰਗੋਸ਼ ਸ਼ਾਂਤ ਮੁਦਰਾ ਵਿੱਚ ਬੈਠਾ ਹੋਇਆ ਸੀ। ਬੁੱਢੀ ਲੂੰਬੜੀ ਬੁੱਲਾਂ ਤੇ ਜ਼ੁਬਾਨ ਫੇਰ ਕੇ ਬੋਲੀ, ਤੂੰ ਖੁਸ਼ ਹੈ ਨਾ? ਰੁੱਖ ਦੀ ਉਤਲੀ ਟਾਹਣੀ ਤੋਂ ਇੱਕ ਕਾਂ ਨੇ ਕਾਂ ਕਾਂ ਕੀਤੀ। ਕਾਂ, ਖਰਗੋਸ਼ਾਂ ਦਾ ਬੜਾ ਬੁਰਾ ਹਾਲ ਹੈ ਜੀ, ਕਾਂ। ਇਹ ਤਾਂ ਸਹਿ ਸਹਿ ਕੇ ਦਿਨ ਕੱਟੀ ਕਰਦੇ ਨੇ। ਕਾਂ, ਜੰਗਲੀ ਘੋੜੇ ਏਡੇ ਅਥਰੇ ਨੇ ਕਿ ਕਿਸੇ ਹੋਰ ਵੱਲ ਵਹਿੰਦੇ ਹੀ ਨਹੀਂ। ਕੁਝ ਪਤਾ ਨਹੀਂ ਕਿਹੜੇ ਵੇਲੇ ਖਰਗੋਸ਼ਾਂ ਨੂੰ ਉਮੀਦ ਦੇਣ। ਕਾਂ ਕਾਂ, ਕੀ ਕਾਂ ਸੱਚ ਕਹਿ ਰਿਹਾ ਏ? ਬੁੱਢੀ ਲੂੰਬੜੀ ਨੇ ਖਰਗੋਸ਼ ਨੂੰ ਪੁੱਛਿਆ। ਖਰਗੋਸ਼ ਕੁਝ ਚਿਰ ਸੋਚਦਾ ਰਿਹਾ ਤੇ ਫਿਰ ਉਲਝਣ ਜਿਹੀ ਚ ਸਿਰ ਹਿਲਾਉਣ ਲੱਗਾ। ਮੈਨੂੰ ਪਤਾ ਹੈ ਜੰਗਲੀ ਘੋੜਿਆਂ ਨੇ ਅੱਤ ਚੁੱਕੀ ਹੋਈ ਹੈ, ਉਹ ਕਿਸੇ ਦੀ ਨਹੀਂ ਸੁਣਦੇ, ਪਰ ਖਰਗੋਸ਼ਾਂ ਨੂੰ ਚਿੰਤਾ ਕਰਨ ਦੀ ਲੋੜ ਨਹੀਂ। ਹੁਣ ਮੈਂ ਹਾਂ ਨਾ, ਸਭ ਵੇਖ ਲਵਾਂਗੀ। ਤੇ ਖਰਗੋਸ਼ ਟਪੂਸਣੀਆਂ ਮਾਰਦਾ ਝਾੜੀਆਂ ਵਿੱਚ ਅਲੋਪ ਹੋ ਗਿਆ। ਬੁੱਢੀ ਲੂੰਬੜੀ ਨੇ ਮੂੰਹ ਖੋਲਿਆ ਹੀ ਸੀ ਕਿ ਗੱਲ ਹਲਕ ਵਿੱਚ ਉਤਰ ਗਈ। ਇੱਕ ਜੰਗਲੀ ਘੋੜਾ ਕੱਟਾ ਉਡਾਉਂਦਾ ਭੱਜਿਆ ਆ ਰਿਹਾ ਸੀ। ਸਿੰਘਾਸਣ ਸਾਹਮਣੇ ਪਹੁੰਚ ਕੇ ਉਸ ਅਗਲੇ ਦੋਵੇਂ ਪੌੜ ਚੁੱਕੇ ਤੇ ਜ਼ੋਰ ਦੀ ਹਿਣਕਿਆ। ਜਾਪਿਆ ਉਹ ਬੁੱਢੀ ਲੂੰਬੜੀ ਨੂੰ ਹੁਣੇ ਪੈਰਾਂ ਹੇਠ ਮਸਲ ਦੇਵੇਗਾ, ਪਰ ਘੋੜੇ ਨੂੰ ਸਤਿਕਾਰ ਭੇਂਟ ਕਰਨ ਦਾ ਇਹੋ ਇੱਕ ਤਰੀਕਾ ਆਉਂਦਾ ਸੀ। ਉਹ ਭਲਾ ਆਪਣੇ ਸਖ਼ਤ ਪੱਠਿਆਂ ਵਿੱਚ ਲਚਕ ਕਿੱਥੋਂ ਲੈ ਆਉਂਦਾ? ਬੁੱਢੀ ਲੂੰਬੜੀ ਆਪਣੀ ਘਬਰਾਹਟ ਲੁਕਾਉਂਦੀ ਹੋਈ ਬੋਲੀ, ਮੈਨੂੰ ਜੰਗਲੀ ਘੋੜਿਆਂ ਦੀ ਬਹਾਦਰੀ ਤੇ ਵਫ਼ਾਦਾਰੀ ਤੇ ਬਹੁਤ ਮਾਣ ਹੈ। ਜੰਗਲ ਦੇ ਔਖੇ ਵੇਲੇ ਤੁਸੀਂ ਹਮੇਸ਼ਾ ਜੰਗਲ ਦੇ ਨਾਲ ਰਹੇ ਹੋ। ਕਾਂ ਕਾਂ, ਇਹ ਤਾਂ ਹੁਣ ਵੀ ਨਾਲ ਹੀ ਨੇ, ਰੁੱਖ ਦੀ ਦੂਜੀ ਟਾਹਣੀ ਤੋਂ ਇੱਕ ਹੋਰ ਕਾਂ ਬੋਲਿਆ। ਕਾਂ, ਪਰ ਇਹਨਾਂ ਨਾਲ ਬਹੁਤ ਅਨਿਆ ਹੋ ਰਿਹਾ ਏ। ਅਨਿਆ? ਕਾਂ ਕਾਂ, ਇਹ ਖਰਗੋਸ਼ ਹੱਥੋਂ ਬਹੁਤ ਤੰਗ ਨੇ। ਉਹ ਘੋੜਿਆਂ ਦੇ ਖਾਣ ਵਾਲੇ ਘਾਹ ਨੂੰ ਗੰਦਿਆਂ ਕਰ ਦਿੰਦੇ ਨੇ ਤੇ ਫਿਰ ਘੋਰਨਿਆਂ ਵਿੱਚ ਜਾ ਲੁਕਦੇ ਨੇ। ਕੀ ਖਰਗੋਸ਼ਾਂ ਨੂੰ ਕੁਝ ਸੋਚਣਾ ਨਹੀਂ ਚਾਹੀਦਾ? ਕਾਂ ਕਾਂ, ਇਹਨਾਂ ਸ਼ਰੀਫਾਂ ਦਾ ਜਿਉਣਾ ਤਾਂ ਹਰਾਮ ਨਾ ਨਾ ਕਰਨ। ਬੁੱਢੀ ਲੂੰਬੜੀ ਭਮੱਤਰੀ ਜਿਹੀ ਘੋੜੇ ਵੱਲ ਵੇਖਣ ਲੱਗ ਪਈ। ਘੋੜੇ ਨੇ ਅੱਗੇ ਪਿੱਛੇ ਪੌੜ ਹਿਲਾਏ ਤੇ ਹਿਣਕਣ ਲੱਗ ਪਿਆ। ਘੋੜੇ ਦੇ ਜਾਣ ਪਿੱਛੋਂ ਚੂਹੇ ਖੁੱਡਾਂ ਵਿੱਚੋਂ ਬਾਹਰ ਨਿਕਲ ਆਏ ਤੇ ਬੁੱਢੀ ਲੂੰਬੜੀ ਕੋਲ ਬਹਿ ਕੇ ਆਪਣੀਆਂ ਨਿੱਕੀਆਂ ਨਿੱਕੀਆਂ ਦੰਦੀਆਂ ਨਾਲ ਕਿਟ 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 ਕਰਨ ਲੱਗ ਪਏ। ਬੁੱਢੀ ਲੂੰਬੜੀ ਆਪਣੇ ਕਰੀਬੀਆਂ ਵਿੱਚ ਬੈਠੀ ਹੋਈ ਸੀ। ਸਿਆਣੇ ਲੂੰਬੜ ਨੇ ਇਹਤਿਆਤ ਵਜੋਂ ਖੱਬੇ ਸੱਜੇ ਵੇਖਿਆ ਤੇ ਹੌਲੀ ਜਿਹੀ ਬੋਲਿਆ, ਸਾਨੂੰ ਚਾਹੀਦਾ ਸੀ ਉਹਨੂੰ ਖਾ ਲੈਂਦੇ। ਉਹਨੂੰ? ਕਿਹਨੂੰ? ਖਰਗੋਸ਼ ਨੂੰ। ਖਰਗੋਸ਼ ਦਾ ਮਾਸ ਤੇ ਬੜਾ ਘੂਲਾ ਹੁੰਦਾ ਏ, ਵੈਸੇ ਅਸੀਂ ਘੋੜੇ ਨੂੰ ਵੀ ਖਾ ਸਕਦੇ ਸਾਂ। ਜੰਗਲ ਦੇ ਸਿੰਘਾਸਣ ਉੱਤੇ ਬਹਿਣ ਪਿੱਛੋਂ ਜੰਗਲੀ ਜੀਵਾਂ ਨੂੰ ਖਾਣ ਦਾ ਪਹਿਲਾ ਹੱਕ ਬੁੱਢੀ ਲੂੰਬੜੀ ਦਾ ਸੀ ਤੇ ਜਾਂ ਫਿਰ ਬਾਕੀ ਭਾਈਚਾਰੇ ਦਾ, ਇਸ ਵਿੱਚ ਸ਼ੱਕ ਦੀ ਕੋਈ ਗੁੰਜਾਇਸ਼ ਨਹੀਂ ਸੀ। ਬੁੱਢੀ ਲੂੰਬੜੀ ਨੇ ਸਿਆਣੇ ਲੂੰਬੜ ਨੂੰ ਸਮਝਾਇਆ, ਵੇਖ ਰਾਜ ਸੱਤਾ ਨਾਲੋਂ ਵੱਡਾ ਕੋਈ ਹਾਜ਼ਮਾ ਨਹੀਂ ਹੁੰਦਾ। ਨਿਗੋਣੇ ਖਰਗੋਸ਼ ਜਾਂ ਇੱਕ ਅੱਧੇ ਘੋੜੇ ਨੂੰ ਖਾ ਕੇ ਤੇ ਸਿਰਫ ਅਸੀਂ ਆਪਣੀ ਭੁੱਖ ਖਰਾਬ ਹੀ ਕਰਨੀ ਸੀ ਨਾ, ਪਰ ਘਰ ਆਇਆਂ ਨੂੰ ਰਾਜ਼ੀ ਖੁਸ਼ੀ ਭੇਜ ਦੇਣਾ ਵੀ ਤਾਂ ਠੀਕ ਨਹੀਂ ਨਾ। ਬੁੱਢੀ ਲੂੰਬੜੀ ਦੀ ਪੂਛ ਹਿੱਲੀ, ਸਿੰਘਾਸਣ ਤੋਂ ਘੱਟਾ ਉੱਡਿਆ, ਇਹ ਸਾਰੇ ਜੀਵ ਸਾਡੀ ਪਰਜਾ ਨੇ, ਇਹਨਾਂ ਨੂੰ ਕਿਸੇ ਖਾਸ ਪ੍ਰੋਗਰਾਮ ਦੇ ਤਹਿਤ ਹੀ ਖਾਧਾ ਜਾ ਸਕਦਾ ਹੈ, ਇੰਜ ਸ਼ਰੇਆਮ ਨਹੀਂ। ਫਿਰ ਸਾਡੀ ਭੁੱਖ ਦਾ ਕੀ ਹੋਊ? ਖਰਗੋਸ਼ ਸਾਡਾ ਵਕਾਰ ਲੈ ਕੇ ਵਾਪਸ ਗਿਆ ਏ ਤੇ ਘੋੜਾ ਵੀ। ਸਾਡਾ ਵਕਾਰ ਹੀ ਸਾਡਾ ਢਿੱਡ ਭਰਨ ਵਿੱਚ ਸਹਾਈ ਹੋਊ। ਤੂੰ ਵੇਖਿਆ ਨਹੀਂ ਕਿ ਕਾਂ ਵੀ ਸਾਡੀ ਸਹਾਇਤਾ ਕਰ ਰਹੇ ਨੇ? ਕਾਂ ਤੇ ਘੋੜਿਆਂ ਤੇ ਖਰਗੋਸ਼ਾਂ ਨੂੰ ਉਕਸਾ ਰਹੇ ਸਨ। ਓਹੋ, ਤੂੰ ਰਾਜਨੀਤੀ ਨੂੰ ਨਹੀਂ ਸਮਝ ਰਿਹਾ।
बुढ़ी लूंबड़ी दे बुल्लां उत्ते मीसणी मुस्कान खेडन लग पई। इस बारे तां नीतिवान चूहे भी अपनी राय दे चुके ने। लूंबड़ियां दा ढिड भरन प्रति मैं बड़ी स्पष्ट हाँ, असीं हौली हौली जंगल दे सारे जानवरां नूं खावांगे। पर कावां दा रौला साढ़े बारे जंगली जानवरां दी राय कावां दे रौले नाल ही बननी है। कावां दा रौला जानवर बेध्यानी विच भी सुन लैंदे ने। हौली हौली सारे जानवर साढ़े इशारियां ते नच्चणगे, घोड़े भी साड़ी खेड खेडन लग पैणगे ते खरगोश भी। फिर किसे नू खाण विच कोई दिक्कत पेश नहीं आवेगी। स्याणे लूंबड़ दे चेहरे ते उलझण दे चिन्ह उभर आए। अपने तो तगड़े ते खूंखार जानवरां नू खाण दा खतरा असीं हाले नहीं सहेड़ांगे। अपना राज कायम रखण लई सानू उनां दी वी लोड़ पैंदी रहेगी, बुढ़ी लूंबड़ी ने अपनी नीति होर स्पष्ट की। वैसे तो असी उन्होंने भी खावांगे ही। पछों वन्नी नीली झील की जूह विच जंगली घोड़ियां का डेरा सी। जंगल उन्होंने टापा नाल रात दिन गूंजता रहिंदा सी। उन्होंने पौड़ा हेठ जूह की जमीन कंबदी सी। कट्टे दे गुबार आसमान वल उड़दे रहिंदे सन। उन्होंने हफे हुए शरीरां विचों मुड़का चौंदा रहिंदा सी ते मूंह विचों झग डिगदी रहिंदी सी। भुख जागदी ते ओ कूले घा नूं बुरक मारन लग पैंदे सन। उत्थे होर भी अनेक प्रकार दे जीव जंतु रहिंदे सन। ओ सारे अपनी नींदे सौंदे सन, अपनी नींदे जागदे सन। उन्हां दे आपसी भाईचारे ते प्यार दी होर कोई मिसाल नहीं सी। घोड़ियां विच एक काले मूंह वाला घोड़ा भी सी। इस नूं भज नस दी उजड़ जिही जिंदगी बिल्कुल पसंद नहीं सी। उन्हें जंगल दे तलसम दा लाभ उठा के कुत्ते दी शकल इख्तियार कर ली। ये उसकी सफलता की पहली पौड़ी सी। वो पूछ लत्तां विच लैके जमीन ते लम्मे पै जांदा सी ते फिर बुढ़ी लूंबड़ी दे पैर चट्टण लग पैंदा सी। बुढ़ी लूंबड़ी दे शरीर विच मिठी जिही चुनचुनी छिड़ जांदी सी। उन्हूं कुत्ते दा इस तरह करना बड़ा चंगा लगदा सी। हौली हौली दोवें एक दूजे दे इन्ने आदी हो गए सन कि काले मूंह वाला कुत्ता सुत्ता जागदा बुढ़ी लूंबड़ी दे पैरां विच पिया उहदे पैर चट्टदा रहिंदा सी। बुढ़ी लूंबड़ी दी लाग नाल काले मूंह वाले कुत्ते दा हौली हौली पूरन काया कलप हो गया। जंगली जीवां ने हैरान होके वेख्या कि वह अपनी किस्म का इको एक लूंबड़ सी, काले मूंह वाला लूंबड़। नीली झील की जूह विच एक होर घोड़ा भी सी जो काले मूंह वाले दियां पैड़ां ते तुर रहा सी। अपनी मेहनत ते लगन नाल ओ पहला चिट्टा कुत्ता बनिया सी ते फिर चिट्टा लूंबड़। काले मूंह वाला लूंबड़ चिरां तों चिट्टे लूंबड़ दी अख दा फोला सी। ओ हमेशा एक दूजे कोलों मास हड़प्पण दी ताक विच रहिंदे सन। हुण वक्त बदल चुकिया सी। दोहां लूंबड़ां दा आपो अपना रुतबा सी। मास दी वी हुण कोई घाट नहीं सी। हुण ते सगों मास खा खा के उहनां दा ढिड अफरिया रहिंदा सी। पर उहनां दी भुख ढिड चों उठ के नीत विच जा बैठी सी। नीली झील दी जूह विच आपो अपना दबदबा रखण दी होड़ विच दोहां लूंबड़ां दीआं बुरदां लग गईआं। दोवें एक दूजे नूं बुढ़ी लूंबड़ी दीआं नज़रां चों डेगण लई चालां चलण लग पए। इस होड़ विच काले मूंह वाले लूंबड़ ने एक भगवां घोड़ा पालतू बना लिया। उधर चिट्टे लूंबड़ ने बघियाड़ां नाल यारी गंढ ली। घुग वसदे जानवर आपो अपने पानी विच रिझण लग पए। घुग
ਰੁੱਗ ਵਸਦੇ ਜਾਨਵਰ ਆਪੋ ਆਪਣੇ ਪਾਣੀ ਵਿੱਚ ਰਿੱਝਣ ਲੱਗ ਪਏ। ਕਦੇ ਜੰਗਲ ਦੇ ਕਿਸੇ ਕੋਨੇ ਵਿੱਚ ਖਰਗੋਸ਼ ਦੇ ਮਰੇ ਹੋਣ ਦੀ ਕਨਸੋ ਮਿਲ ਜਾਂਦੀ ਸੀ ਤੇ ਕਦੀ ਕਿਸੇ ਘੋੜੇ ਦੀ ਲਹੂ ਲੁਹਾਨ ਪਈ ਲਾਸ਼ ਲੱਭ ਪੈਂਦੀ ਸੀ। ਖਰਗੋਸ਼ ਹਨੇਰੇ ਤੋਂ ਸਹਿਮ ਕੇ ਸ਼ਾਮ ਢਲੇ ਹੀ ਘੋਰਨਿਆਂ ਵਿੱਚ ਦੁਬਕ ਜਾਂਦੇ ਸਨ। ਜੰਗਲ ਵਿੱਚ ਭਟਕਿਆ ਕੱਲਾ ਕਾਰਾ ਵਛੇਰਾ ਕਦੀ ਵੀ ਪਰਤ ਕੇ ਘਰ ਨਹੀਂ ਸੀ ਆਉਂਦਾ। ਦੋਹਾਂ ਲੂੰਬੜਾਂ ਕਾਰਨ ਨੀਲੀ ਝੀਲ ਦੀ ਜੂਹ ਵਿੱਚ ਬੋ ਫੈਲ ਰਹੀ ਸੀ। ਲੂੰਬੜੀ ਹਰਖ ਵਿੱਚ ਸੀ, ਬੁੱਢੀ ਲੂੰਬੜੀ ਖੁਸ਼ ਵੀ ਸੀ। ਦੋਵੇਂ ਲੂੰਬੜ ਅਸਲ 'ਚ ਉਹਦਾ ਹੀ ਕੰਮ ਕਰ ਰਹੇ ਸਨ। ਇੱਕ ਰਾਤ ਬਘਿਆੜਾਂ ਦਾ ਝੁੰਡ ਇੱਕ ਵੱਡ ਪਰਵਾਰੇ ਖਰਗੋਸ਼ ਦੇ ਘੋਰਨੇ ਸਾਹਵੇਂ ਰੁਕ ਗਿਆ। ਉਹਨਾਂ ਆਪਸ ਵਿੱਚ ਘੁਸਰ ਮੁਸਰ ਕੀਤੀ ਤੇ ਬੂਹਾ ਠਕੋਰ ਦਿੱਤਾ। ਘੋਰਨੇ ਦੇ ਅੰਦਰ ਖਰਗੋਸ਼ਾਂ ਦੇ ਕੰਨ ਖੜੇ ਹੋ ਗਏ। ਉਹਨਾਂ ਇੱਧਰ ਉੱਧਰ ਟਪੂਸਣੀਆਂ ਮਾਰੀਆਂ। ਗੁਆਂਢੀ ਹੋਣਗੇ? ਨਹੀਂ ਨਹੀਂ, ਦੋਸਤ ਹੋਣਗੇ, ਸ਼ਾਇਦ ਮਹਿਮਾਨ ਹੋਣਗੇ। ਤਿੱਖੀਆਂ ਨੌਂਦਰਾਂ ਵਾਲੇ ਪੰਜੇ ਨੇ ਕੱਖਾਂ ਦਾ ਬੂਹਾ ਭੰਨ ਦਿੱਤਾ। ਚੰਨ ਚਾਨਣੀ ਘੋਰਨੇ ਦੇ ਅੰਦਰ ਤੱਕ ਪਿਘਲ ਗਈ। ਅਲੂਏ ਖਰਗੋਸ਼ ਸਹਿਮ ਕੇ ਘੋਰਨੇ ਦੇ ਹਨੇਰੇ ਵੱਲ ਖਿਸਕ ਗਏ। ਤੁਸੀਂ ਆਪਣੇ ਘੋਰਨਿਆਂ ਵਿੱਚ ਕਿਉਂ ਵੜੇ ਹੋਏ ਹੋ? ਕੈਰਾ ਬਘਿਆੜ ਗੁੱਸੇ ਵਿੱਚ ਬੋਲਿਆ। ਇੱਕ ਖਰਗੋਸ਼ ਅਧੀਨਗੀ ਵਿੱਚ ਘੋਰਨੇ ਤੋਂ ਬਾਹਰ ਆ ਗਿਆ। ਜੀ ਅਸੀਂ ਇੱਥੇ ਰਹਿੰਦੇ ਹਾਂ। ਹੂੰ, ਬਘਿਆੜ ਨੇ ਘੋਰਨੇ ਵੱਲ ਝਾਤੀ ਮਾਰੀ। ਪਰ ਇਸ ਵੇਲੇ? ਜੀ ਅਸੀਂ ਆਪਣੇ ਬੱਚਿਆਂ ਨੂੰ ਬਾਤਾਂ ਸੁਣਾ ਰਹੇ ਸਾਂ। ਬੱਚੇ? ਬੱਚੇ ਕਿੱਥੇ ਨੇ? ਬਘਿਆੜ ਨੇ ਨਥਨੇ ਘੋਰਨੇ ਅੰਦਰ ਵਾੜੇ ਤੇ ਸਾਹ ਪਿੱਛੇ ਖਿੱਚਿਆ। ਅੰਦਰ ਹੀ ਨੇ ਜੀ। ਪਰ ਸਾਨੂੰ ਵੇਖ ਕੇ ਉਹਨਾਂ ਦਾ ਏਦਾਂ ਲੁਕਣ ਦਾ ਮਤਲਬ ਕੀ ਹੈ? ਤੁਹਾਨੂੰ ਪਤਾ ਨਾ ਕਿ ਸਾਨੂੰ ਬੁੱਢੀ ਲੂੰਬੜੀ ਨੇ ਤੁਹਾਡੀ ਹਿਫਾਜ਼ਤ ਲਈ ਇੱਥੇ ਭੇਜਿਆ ਹੋਇਆ। ਜੀ ਅਸੀਂ ਸਾਰੀ ਸਾਰੀ ਰਾਤ ਜਾਗ ਕੇ ਗਸ਼ਤ ਕਰਦੇ ਹਾਂ, ਤੁਹਾਡੇ ਘੋਰਨਿਆਂ ਸਾਹਮਣੇ ਖਲੋ ਖਲੋ ਕੇ ਪਹਿਰਾ ਦਿੰਦੇ ਹਾਂ ਤੇ ਤੁਸੀਂ ਇੱਦਾਂ ਲੁੱਕ ਕੇ ਸਥਿਤੀ ਨੂੰ ਤਣਾਅਪੂਰਨ ਬਣਾ ਰਹੇ ਹੋ। ਗੱਲ ਕਰਦਿਆਂ ਕੈਰੇ ਬਘਿਆੜ ਦੇ ਮੂੰਹ ਚੋਂ ਝੱਗ ਡਿੱਗਣ ਲੱਗ ਪਈ। ਪਿੱਛੇ ਖਲੋਤੇ ਬਘਿਆੜਾਂ ਦੇ ਵੀ ਵਾਲ ਖੜੇ ਹੋ ਗਏ। ਉਹਨਾਂ ਦੀਆਂ ਪੂਛਾਂ ਅਸਮਾਨ ਵੱਲ ਤਣ ਗਈਆਂ। ਉਹਨਾਂ ਦੇ ਮੂੰਹਾਂ ਵਿੱਚੋਂ ਅਜੀਬ ਜਿਹੀਆਂ ਆਵਾਜ਼ਾਂ ਨਿਕਲਣ ਲੱਗ ਪਈਆਂ। ਕੁਝ ਚਿਰ ਪਿੱਛੋਂ ਬਘਿਆੜ ਆਪਣੀਆਂ ਲੰਮੀਆਂ ਜੀਭਾਂ ਨਾਲ ਲਿਬੜੇ ਮੂੰਹ ਪੂੰਝਦੇ ਗਸ਼ਤ ਪੂਰੀ ਕਰਨ ਲਈ ਅਗਾਂਹ ਤੁਰ ਪਏ। ਬੇਖਬਰ ਜੰਗਲ ਆਪਣੀ ਨੀਂਦ ਵਿੱਚ ਤ੍ਰਿਭਕਿਆ ਤੇ ਪਾਸਾ ਪਰਤ ਕੇ ਨੀਂਦ ਦੀ ਕੂਕੀ ਵਿੱਚ ਗਹਿਰੇ ਸਾਹ ਲੈਣ ਲੱਗ ਪਿਆ। ਖਾਲੀ ਘੋਰਨੇ ਸਾਵੇਂ ਚਗਲੀਆਂ ਪਈਆਂ ਹੱਡੀਆਂ ਮਤਰੇਈ ਮਮਤਾ ਦੀ ਗਵਾਹੀ ਭਰਨ ਲੱਗ ਪਈਆਂ। ਅਗਲੀ ਸਵੇਰ ਕਾਂ ਘੋੜਿਆਂ ਦਾ ਨਾਂ ਲੈ ਕੇ ਕਾਂ ਕਾਂ ਕਰਨ ਲੱਗ ਪਏ। ਇੱਕ ਰਾਤ ਇੱਕ ਇਕੱਲਾ ਘੋੜਾ ਮੰਡ ਵਿੱਚ ਘਾਹ ਚਰ ਰਿਹਾ ਸੀ। ਕੁਝ ਲੂੰਬੜੀਆਂ ਨੇ ਸ਼ਹਿ ਕੇ ਝਪੱਟਾ ਮਾਰਿਆ ਤੇ ਚੁਫੇਰਿਓਂ ਚੰਬੜ ਕੇ ਉਹਦੀ ਚੀਰ ਫਾੜ ਕਰਨ ਲੱਗ ਪਈਆਂ। ਕੁਝ ਘੋੜੇ ਨੀਲੀ ਝੀਲ ਵੱਲੋਂ ਪਰਤ ਰਹੇ ਸਨ। ਉਹਨਾਂ ਆਪਣੀਆਂ ਅੱਖਾਂ ਨਾਲ ਉਹ ਸੱਚ ਵੀ ਵੇਖਿਆ ਜਿਸ ਬਾਰੇ ਕਾਵਾਂ ਨੇ ਕਦੀ ਵੀ ਕਾਂ ਕਾਂ ਨਹੀਂ ਸੀ ਕੀਤੀ। ਘੋੜਿਆਂ ਦੇ ਜ਼ਹਿਨ ਦੀ ਇੱਕ ਗੁੰਝਲ ਉਸੇ ਪਲ ਖੁੱਲ੍ਹ ਗਈ। ਉਹ ਗੁੱਸੇ ਵਿੱਚ ਇੰਨੇ ਉੱਬਲ ਪਏ ਕਿ ਉਹਨਾਂ ਨੂੰ ਆਪਣੇ ਘੋੜੇ ਹੋਣ ਦਾ ਚੇਤਾ ਹੀ ਨਾ ਰਿਹਾ। ਲੂੰਬੜੀਆਂ ਡਰ ਕੇ ਨਸ ਉੱਠੀਆਂ, ਪਰ ਇੱਕ ਲੂੰਬੜੀ ਉਹਨਾਂ ਦੇ ਦਲੱਤਿਆਂ ਦੀ ਮਾਰ ਹੇਠ ਆ ਗਈ। ਆਪਣਾ ਕਰਤੱਵ ਨਿਭਾ ਰਹੀ ਲੂੰਬੜੀ ਦੀ ਖੂੰਖਾਰ ਘੋੜਿਆਂ ਹੱਥੋਂ ਸ਼ਹੀਦੀ ਪ੍ਰਾਪਤ ਕਰਨ ਦੀ ਖਬਰ ਬਹੁਤ ਦਿਨਾਂ ਤੱਕ ਸ਼ਾਹੀ ਫਰਮਾਨਾਂ ਵਿੱਚ ਚੀਕਦੀ ਰਹੀ। ਹਰਕਾਰੇ ਕਾਵਾਂ ਨੇ ਸਮੁੱਚਾ ਅਸਮਾਨ ਮੱਲ ਲਿਆ ਸੀ। ਉਹ ਘੋੜਿਆਂ ਦੀਆਂ ਅੱਖਾਂ ਵਿੱਚ ਸ਼ਾਹੀ ਫਰਮਾਨਾਂ ਦੀਆਂ ਮਿਰਚਾਂ ਧੂੜਨ ਲੱਗ ਪਏ ਸਨ। ਉਹਨਾਂ ਘੋੜਿਆਂ ਦੇ ਲਗਾਤਾਰ ਠੂੰਗੇ ਮਾਰਨੇ ਸ਼ੁਰੂ ਕਰ ਦਿੱਤੇ ਸਨ। ਠੂੰਗਿਆਂ ਨਾਲ ਘੋੜਿਆਂ ਦੀ ਸ਼ਕਲ ਦਿਨ ਬ ਦਿਨ ਭਿਆਨਕ ਹੋ ਰਹੀ ਸੀ। ਆਪਣੀਆਂ ਨਜ਼ਰਾਂ ਵਿੱਚ ਹੀ ਉਹ ਬੇਪਛਾਣ ਹੋ ਰਹੇ ਸਨ। ਕੁਝ ਜਾਨਵਰਾਂ ਨੂੰ ਹਾਲੇ ਵੀ ਯਕੀਨ ਸੀ ਕਿ ਘੋੜੇ ਸਿਰਫ਼ ਘਾਹ ਖਾਂਦੇ ਸਨ, ਪਰ ਕਾਂ ਹਰਕਾਰੇ ਸਨ, ਝੂਠ ਕਿਵੇਂ ਬੋਲ ਸਕਦੇ ਸਨ? ਲੂੰਬੜੀਆਂ ਨੇ ਛਾਪੇ ਮਾਰ ਕੇ ਕਈ ਥਾਵਾਂ ਤੋਂ ਖੂੰਖਾਰ ਘੋੜਿਆਂ ਦਾ ਸਫਾਇਆ ਕੀਤਾ ਸੀ। ਨਜਾਇਜ਼ ਨੌਂਦਰਾਂ ਤੇ ਖੂਨ ਦੇ ਲਿਬੜੇ ਹੋਏ ਦੰਦ ਬਰਾਮਦ ਕੀਤੇ ਸਨ। ਕੁਝ ਘੋੜੇ ਹਲਕ ਗਏ ਸਨ। ਰਾਤ ਬਰਾਤੇ ਖਰਗੋਸ਼ਾਂ ਨੂੰ ਖਾਣ ਲੱਗ ਪਏ ਸਨ, ਘੋੜਿਆਂ ਨੂੰ ਮਾਰਨ ਲੱਗ ਪਏ ਸਨ, ਲੂੰਬੜੀਆਂ ਨੂੰ ਮਾਰਨ ਲੱਗ ਪਏ ਸਨ। ਘੋੜੇ ਮਾਸਾਹਾਰੀ ਹੋ ਚੁੱਕੇ ਸਨ। ਇੱਕ ਦਿਨ ਢਾਇਆਂ ਵੱਲੋਂ ਕੁਝ ਗੈਂਡੇ ਆਏ ਤੇ ਉਹਨਾਂ ਨੇ ਆਪਣੇ ਵੱਡੇ ਵੱਡੇ ਪੈਰਾਂ ਨਾਲ ਖਰਗੋਸ਼ਾਂ ਦੇ ਘੋਰਨੇ
मिधने शुरू कर दिते। कुछ घोड़े नीली झील के किनारे कूला कूला घा चूंड रहे सन। उन्होंने हैरान होके सिर उतां चुकिया। गेंडे उन्हां वल वेख के सहज सुभा मुस्कुराए ते अपना काम मुका के उन्हां कोल आ गए। असीं तुहाडी मदद कर रहे सां, उन्हां विच्चों इक ने कहा। खरगोश तुहाडा बड़ा नुकसान करते ने, ये हुंदे कौन ने झील की जूह का घा खाण वाले? घोड़िया ने नथने फुलाए, अखां चमकियां। असल विच अहीं भी घोड़े ही हाँ, उही गेंडा मुड़ बोलिया। असीं भी घा ही खाने हाँ। वक्त बीतण नाल साडा मुहांदरा कुछ फर्क हो गया, पर असीं भरा हाँ तुहाडे। असीं हमेशा घोड़े बन के तुहाडी सहायता करांगे। पर भगवां घोड़ा गल कहण लगा हलकाया। घबराउण वाली कोई गल नहीं, एक घोड़े दे हिस्से किन्ने किन्ने खरगोश आउंदे ने भला? गेंडे ने उन्हां नूं हल्लाशेरी दित्ती। इन्हां नाल तुहानूं नजिठणा ही पैणा है, आओ तुहानूं दसीए घोर ने किवें ढाई दे ने। घोड़े एक छिण झिझके ते फिर गेंडियां नाल मिल के खरगोशां दे घोर ने मिदण लग पए। दूजियां दा घर ढा देना बहुत सौखा हुंदा, उस रात उन्हां ने दूसरे घोड़ियां नूं दस्या। जंगली घोड़े चौंकूटा तो नीली झील ते इकट्ठे हो रहे सन, पर उन्हां विच मेले दा चा मरिया होया सी। उन्हां नूं अपनी होंद दी समस्या खरोच रही सी। पुराने झाड़ नेड़े उन्हां दी बहुत देर तक बहस हुंदी रही ते आखिरकार उन्हां निमो चूणे हो के सिर सुट लिया। घोड़े लूंबड़ियां दे सहम विच ज्यों रहे सन। एक घोड़ियां नूं जंगल दा सराप सी। एक अलक वछेरे ने सिर चुकिया ते दब्बी जबान विच सराप दी उम्र कटनी चाही। सानूं इह जंगल छड के किते होर चले जाणा चाहीदा है। किथे? किते वी, टायां वन्नी जां दरियाओं पार। अलक वछेरे की सलाह नवी नहीं सी। पहला भी कुछ सिरलथ वछेरिया ने अणियाई मौते मरण नालों टोया टिब्बिया के आसरे नूं तरजीह दित्ती सी। कुछ लूंबड़िया के हाबड़े हुए ढिड सन ते कुछ अथरे घोड़िया की हठधर्मी के हौली हौली जू खाली हो रही सी। बघ्याड़ा दियां टोलियां हरल हरल कर दियां तुरदियां फिरदियां सन। लूंबड़िया अमन की बहाली लई वचनबद्ध सन, पर चगलिया हुई हड्डिया ते टुटे हुए पिंजर राह जांदियां नूं भी हुण इधर उधर पए दिसण लग पए सन। कई डरे हुए खरगोश भी घोर ने खाली कर गए सन। ਭਾਂ ਭਾਂ ਕਰਦੇ ਘੋਰਨਿਆਂ ਵਿੱਚ ਜੜ੍ਹਾਂ ਨੇ ਆਪਣੇ ਜਾਲ ਬੁਣ ਲਏ ਸਨ। ਘੋੜੇ ਹਰਫਲੇ ਹੋਏ ਸਨ, ਕਈ ਟਾਇਆਂ ਵੱਲ ਤਿਲਕ ਗਏ ਸਨ, ਕਈਆਂ ਨੇ ਦਰਿਆਓਂ ਪਾਰ ਜਾਣ ਦਾ ਮਨ ਬਣਾ ਲਿਆ ਸੀ, ਕਈਆਂ ਦੀ ਸੋਚ ਤੇ ਕਾਲੋਂ ਫਿਰੀ ਹੋਈ ਸੀ। ਉਹ ਆਪਣੀਆਂ ਖਾਲੀ ਖਾਲੀ ਅੱਖਾਂ ਨਾਲ ਜੰਗਲ ਵੱਲ ਵੇਖਦੇ ਰਹਿੰਦੇ ਸਨ, ਵੇਖਦੇ ਹੀ ਰਹਿੰਦੇ ਸਨ। ਇੱਕ ਬੁੱਢੇ ਘੋੜੇ ਨੇ ਪਿਛਲੀਆਂ ਲੱਤਾਂ 'ਤੇ ਖੜ੍ਹੇ ਹੋਣ ਦਾ ਯਤਨ ਕੀਤਾ ਅਤੇ ਢਹਿ ਪਿਆ। ਆਪਣੇ ਜੰਗਲ ਵਿੱਚ ਅਜਨਬੀ ਹੋਣ ਦਾ ਦਰਦ ਉਹਦੇ ਚਿਹਰੇ ਦੀ ਇਬਾਰਤ ਹੋ ਗਿਆ। ਉਸ ਆਖਿਆ, ਅਸੀਂ ਕਈ ਪੁਸ਼ਤਾਂ ਤੋਂ ਇੱਥੇ ਰਹਿ ਰਹੇ ਹਾਂ, ਆਪਣਾ ਜੰਗਲ ਛੱਡ ਕੇ ਅਸੀਂ ਕਿਤੇ ਨਹੀਂ ਜਾਵਾਂਗੇ। ਉਹ ਬਾਬਾ, ਸਾਡੀ ਪੂਛ ਲੱਤਾਂ 'ਚ ਲੈਣ ਲਈ ਨਹੀਂ ਬਣੀ ਹੋਈ, ਇੱਥੇ ਉਮਰ ਕਿੱਦਾਂ ਕੱਟ ਹੋਊ? ਅਲਕ ਵਛੇਰਾ ਭਰਿਆ ਪੀਤਾ ਬੈਠਾ ਸੀ, ਬੋਲਿਆ, ਜੇ ਜੰਗਲ ਦਾ ਇੰਨਾ ਹੀ ਮੋਹ ਆਉਂਦਾ ਨਾ, ਹੋਵੋ ਹਾਂ ਤਕੜੇ, ਲੂੰਬੜੀਆਂ ਨਾਲ ਦੋ ਦੋ ਹੱਥ ਕਰ ਲਈਏ। ਭੀੜ ਵਿੱਚ ਕਈ ਘੋੜਿਆਂ ਨੇ ਉਸਦੀ ਹਾਮੀ ਭਰੀ। ਉਹ ਕਮਲੇ ਹੋ ਗਏ ਹੋ ਸਾਰੇ, ਬੁੱਢੇ ਘੋੜੇ ਲਈ ਇਹ ਅਲੋਕਾਰ ਗੱਲ ਸੀ। ਉਹਨੇ ਘੋੜਿਆਂ ਨੂੰ ਔਕਾਤ ਸਮਝਾਉਣ ਦੀ ਕੋਸ਼ਿਸ਼ ਕੀਤੀ। ਲੂੰਬੜੀਆਂ ਨਾਲ ਲੜਨ ਦਾ ਖਿਆਲ ਸਿਰਫ ਮੂਰਖਤਾ ਭਰਪੂਰ ਹੀ ਨਹੀਂ, ਖਤਰਨਾਕ ਵੀ ਹੈ। ਸਾਡੇ ਕੋਲ ਲੂੰਬੜੀਆਂ ਜਿੰਨੀ ਸ਼ਕਤੀ ਨਹੀਂ, ਨਾ ਸਾਡੇ ਕੋਲ ਉਹਨਾਂ ਵਰਗੀਆਂ ਤਿੱਖੀਆਂ ਨਹੁੰਦਰਾਂ ਨੇ ਅਤੇ ਨਾ ਤਿੱਖੇ ਦੰਦ। ਸਾਰੇ ਜਾਨਵਰ ਵੀ ਬੁੱਢੀ ਲੂੰਬੜੀ ਦੀ ਅਧੀਨਗੀ ਵਿੱਚ ਨੇ। ਅਤੇ ਫਿਰ ਤਾਂ ਬਘਿਆੜ ਸਾਨੂੰ ਮਾਰਦੇ ਹੀ ਰਹਿਣਗੇ, ਲੂੰਬੜੀਆਂ ਸਾਨੂੰ ਖਾਂਦੀਆਂ ਹੀ ਰਹਿਣਗੀਆਂ। ਤੁਹਾਨੂੰ ਕਿਹਨੇ ਕਿਹਾ ਸੀ ਨਿਰਦੋਸ਼ੇ ਜਾਨਵਰਾਂ ਦੇ ਘੋਰਨੇ ਫੇਹ ਦਿਓ, ਜੀਵਾਂ ਨੂੰ ਮਾਰਨਾ ਸ਼ੁਰੂ ਕਰ ਦਿਓ? ਬਾਬਾ, ਸਾਨੂੰ ਸਾਰਿਆਂ ਨੂੰ ਇੱਕੋ ਛਾਬੇ ਤਾਂ ਨਾ ਤੋਲ, ਇੱਕ ਹਰਖੀ ਹੋਈ ਆਵਾਜ਼ ਉੱਭਰੀ। ਉਹ ਬਈ, ਦੋ ਚੌਂ ਦੀ ਖੁਨਾਮੀ ਪਿੱਛੇ ਉਹ ਸਾਰੇ ਘੋੜਿਆਂ ਨੂੰ ਖਾਣਗੇ? ਭੀੜ ਵਿੱਚੋਂ ਇੱਕ ਅਥਰਾ ਘੋੜਾ ਹਿਣਕਿਆ। ਉਹਨਾਂ ਨੇ ਕਾਵਾਂ ਨਾਲ ਮਿਲ ਕੇ ਸਾਡੇ ਪਿੰਡੇ ਪੱਛ ਦਿੱਤੇ ਨੇ। ਉਹ ਆਏ ਦਿਨ ਬੁੱਢੀ ਲੂੰਬੜੀ ਦੇ ਕੰਨ ਭਰਦੇ ਨੇ, ਸਾਨੂੰ ਮਰਵਾਉਣ ਦੀਆਂ ਸਬੀਲਾਂ ਘੜਦੇ ਨੇ, ਹਾਲੇ ਵੀ ਕੋਈ ਕਸਰ ਬਾਕੀ ਹੈ? ਇੱਕ ਪਲ ਲਈ ਸੰਨਾਟਾ ਪਸਰ ਗਿਆ। ਅਲਕ ਵਛੇਰੇ ਦੀ ਆਵਾਜ਼ ਮੁੜ ਗੂੰਜੀ, ਜੇ ਹੁਣ ਲੂੰਬੜੀਆਂ ਨਾਲ ਲੜੋਗੇ ਨਹੀਂ ਤੇ ਫਿਰ ਕੀ ਕਰੋਗੇ? ਤਲਵਾਰ ਦੀ ਤਿੱਖੀ ਧਾਰ ਵਰਗਾ ਸਵਾਲ ਉਹਨਾਂ ਦੇ ਸਿਰਾਂ ਤੇ ਲਟਕਣ ਲੱਗ ਪਿਆ। ਵਛੇਰਾ
कुछ चिर उन्होंने चुप चाप घूरदा रहा ते फिर तलखी विच होनी दा इलहाम उन्होंने मत्थे चुक मारिया मरो सारे। जंगली घोड़िया के इकट्ठ ते हुई गलबात की भिणक लूंबड़िया तक भी पहुँच गई। सुन के लूंबड़िया हस पईआं। लूंबड़िया नाल लड़न का ख्याल बचकाना सी, यानी कुछ घोड़े लूंबड़िया सामें खुद नूं परोसण बारे भी सोच रहे सी। जे कल्ले कारे घोड़े दे मन विच लूंबड़िया नाल लड़न का ख्याल भी आया सी ते ए लूंबड़िया दे दिन मुक्कण दी निशानी सी। डर विच रहण दा सराप हर हुकमरान नूं हुंदा है। बुढ़ी लूंबड़ी अपने सहम दा सिर पलोस रही सी। उहदे डर चों कतलो गारत दी हवा दे वरोले बनन लग पए सन। सानू ए मौका एवें नहीं गवा देना चाहीदा, सियाणे लूंबड़ ने सलाह दित्ती। अज तो पिछों इन्ने घोड़े कदी भी इकट्ठे नहीं मिलने, असी उन्हां नू लगातार कई दिनों तक खा सकते हाँ। एक होर लूंबड़ी बोली, साड़ी कारवाई नाल गेंडियां नू भी सबक मिलेगा। असी खरगोशां दी राखी कर करके तंग आ गए हाँ, बग्याड़ बोलिया। सानू तुहाड़ी सीधी सेवा करन दा अवसर भी तो मिलना चाहिए ना, असी होर केड़े वेले काम आवांगे। म्याऊ म्याऊ, असी भी तो तुहाडा लूण खा रहे हैं ना, बिल्ली बोली। म्याऊ, शिकार नू घात ला के मारन विच साथों वध माहर होर कौन है। घोड़िया अंदर हमेशा लई लूंबड़िया दा डर बिठाउण दा इहो एक वेला है, सियाणा लूंबड़ फिर बोलिया। एक रुतबेवान लूंबड़ ने हवा दे रुख तो घबरा के आख्या, उन्हां विच साडे कई पालतू घोड़े भी ने, वह भी मारे जाणगे। बुढ़ी लूंबड़ी अपने हमले नाल जंगल नूं नाराज भी कर सकती सी, पर वह इस हमले दीआं प्राप्तियां बारे भी सोच रही सी। उन्हें अपनी लम्मी जबान बुल्लां ते कुछ इदां फेरी जिवें घोड़ियां दे ताज़े खून का स्वाद चख रही होवे। उन्हें दरबारियां दी राय ते गौर कीता ते फिर खुड्डां वल वेखण लग पई। चूहियां ने खुड्डां विच्चों सिरियां बाहर कढ़ियां, निक्के निक्के दंदां नाल किट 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 कीती ते मुड़ लुक गए। सप्पां ने सिंघासन दे पाव्यां नालों कुंडल खोल लए। वह अपनी दुमूही जीभ नाल कुछ इवें लपलपाए जिवें जीभां नाल वेख रहे होण। उन्हां बुढ़ी लूंबड़ी दे कन्न कोल जाके फूकां मारियां ते परत के पाव्यां नाल कुंडल मार लए। बुढ़ी लूंबड़ी दियां अखां चमकियां। वह पतवंते जानवरां नूं मुखातब होके बोली, बागी घोड़ियां नूं सबक सिखाउणा लाजमी हो गया है। घोड़ियां दियां हिंसक कारवाइयां करके सारे जीव जंतु बहुत घबराए हुए ने। इस हमले नाल असीं उन्हां दा विश्वास जित लवांगे। इस तरह दूसरियां जीवां नूं खाण विच वी कोई औख पेश नहीं आवेगी। यही राजनीति है। राजनीति विच कोई सका नहीं, कोई पालतू नहीं। बुढ़ी लूंबड़ी दे इस फुरमान तो बाद किधरे भी किसी होर सोच दा वसेबा नहीं सी। हाबड़ियां लूंबड़ियां कूच दी तैयारी करन लगियां। भुखे बघ्याड़ा ने अपने दंद तिखे कीते। बिल्लियां ने नीली झील दी जूवन्नी रवानगी पा दित्ती। चन्न झील दे पानी ते तैर रहा सी। झाड़ियां उल्ले बैठी लूंबड़ियां दी फौज दे खुले मुहां चों लगातार रालां टपक रहियां सन। बग्याड़ां दे झुंड भुख नाल बेसबरे हो रहे सन। बिल्लियां दियां टोलियां शहला के अवसर उड़ीक रहियां सन। सबर ने जवाब दिता तां चुफेरे हाहाकार मच गई। लूंबड़ियां ने अपनियां तिखियां नौंदरां नाल जंगली घोड़ियां नूं पाड़ना शुरू कर दिता। बग्याड़ां दे दंद उन्हां दी चमकीली चमड़ी विच खुभण लग पए। घोड़े अपनी ताकत तो बेखबर सन। लूंबड़ियां नूं भी उन्हां दी ताकत दा अंदाजा नहीं सी। अनेक लूंबड़ियां घोड़ियां दे पैरां हेठ कोईयां गईयां। कई बग्याड़ उन्हां दे दुलत्तियां नाल मर गए। छेती ही बहु गिणती ने घोड़ियां नूं दबोच लिया। बिल्लियां मौका वेख के अपना ढिड भरन लग पईयां। नीली झील दा पानी सूहा हो गया। बुढ़ी लूंबड़ी आखिर जंगल नूं भी जवाब दे सी। लाशां दे अंबार वेख के डर गई। निदोशियां दा मरण वेख के ते जंगल दी तोए फिटे हवा विच घुल के दूर तक चली जाएगी।
ਉਹਦੀਆਂ ਅੱਖਾਂ ਵਿੱਚੋਂ ਪਰਲ ਪਰਲ ਹੰਝੂ ਵਹਿ ਤੁਰੇ। ਲਹੂ ਘੋੜਿਆਂ ਦਾ ਵਗਿਆ ਹੈ ਪਰ ਮੈਂ ਖੁਦ ਪੋਟਾ ਪੋਟਾ ਹੋ ਗਈ ਹਾਂ, ਕੀ ਕਰਦੀ? ਖੁੰਖਾਰ ਘੋੜਿਆਂ ਤੋਂ ਬਾਕੀਆਂ ਨੂੰ ਬਚਾਉਣਾ ਲਾਜ਼ਮੀ ਹੋ ਗਿਆ ਸੀ। ਬੇਮੁੱਖ ਘੋੜੇ ਵੀ ਤਾਂ ਆਪਣੇ ਹੀ ਸਨ। ਭੱਜੀਆਂ ਬਾਹਾਂ ਗਲ ਨੂੰ ਹੀ ਆਉਂਦੀਆਂ ਨੇ, ਹੁਣ ਫੱਟੜਾਂ ਦੀ ਮਲਮ ਪੱਟੀ ਵੀ ਮੈਂ ਹੀ ਕਰ ਰਹੀ ਹਾਂ ਅਤੇ ਉਹਨਾਂ ਦੇ ਜ਼ਖਮਾਂ ਦਾ ਦਰਦ ਵੀ ਖੁਦ ਭੋਗ ਰਹੀ ਹਾਂ। ਦੂਜਿਆਂ ਜੀਵਾਂ ਦੇ ਜਾਣ ਪਿੱਛੋਂ ਬੁੱਢੀ ਲੂੰਬੜੀ ਨੇ ਅਥਰੂ ਪੂੰਝੇ ਅਤੇ ਅੱਗੇ ਪਰੋਸੇ ਹੋਏ ਘੋੜੇ ਦੇ ਮਾਸ ਦੀਆਂ ਬੁਰਕੀਆਂ ਭਰਨ ਲੱਗ ਪਈ। ਇਸ ਨੀਲੀ ਚੀਲ ਦੁਆਲੇ ਦੂਰ ਤੱਕ ਘੋੜਿਆਂ ਦੀਆਂ ਲਾਸ਼ਾਂ ਖਿਲਰੀਆਂ ਹੋਈਆਂ ਸਨ। ਮਰੇ ਹੋਏ ਘੋੜੇ ਲੂੰਬੜੀਆਂ ਦੀ ਆਪਣੀ ਮਲਕੀਅਤ ਸਨ, ਹੁਣ ਸਿਰਫ ਜ਼ਖਮੀਆਂ ਨੂੰ ਸੰਭਾਲਣਾ ਬਾਕੀ ਸੀ। ਬਘਿਆੜਾਂ ਦੇ ਪੰਜੇ ਲਹੂ ਵਿੱਚ ਕਲੱਪ ਕਲੱਪ ਕਰ ਰਹੇ ਸਨ। ਬਿੱਲੀਆਂ ਆਪਣੀਆਂ ਨੌਂਦਰਾਂ ਨਾਲ ਘੋੜਿਆਂ ਦੇ ਜ਼ਖਮਾਂ ਨੂੰ ਖਰੋਚ ਰਹੀਆਂ ਸਨ। ਜ਼ਖਮੀ ਘੋੜਿਆਂ ਦੀਆਂ ਚੀਕਾਂ ਨੇ ਜੰਗਲ ਦੇ ਕੰਨ ਬੋਲੇ ਕੀਤੇ ਹੋਏ ਸਨ। ਲੂੰਬੜੀਆਂ ਨੇ ਆਖਿਆ, ਤੁਸੀਂ ਫਿਕਰ ਨਾ ਕਰੋ, ਸਭ ਠੀਕ ਹੋ ਜਾਵੇਗਾ, ਤੁਹਾਡੇ ਜ਼ਖਮਾਂ 'ਤੇ ਮਲਮ ਲਾਉਣ ਦਾ ਹੁਕਮ ਸਾਨੂੰ ਮਿਲ ਚੁੱਕਿਆ ਹੈ। ਲੂੰਬੜੀਆਂ ਲੱਪ ਲੱਪ ਕਰਕੇ ਆਪਣੀਆਂ ਲੰਮੀਆਂ ਲੰਮੀਆਂ ਜੀਭਾਂ ਨਾਲ ਘੋੜਿਆਂ ਦਾ ਲਹੂ ਚੱਟ ਰਹੀਆਂ ਸਨ, ਉਹਨਾਂ ਦੇ ਜ਼ਖਮ ਸਾਫ਼ ਕਰ ਰਹੀਆਂ ਸਨ ਅਤੇ ਕਦੀ ਕਦਾਈ ਸਾਹ ਲੈਣ ਖਾਤਰ ਘੋੜਿਆਂ ਦੇ ਮਾਸ ਦਾ ਬੁਰਕ ਭਰ ਲੈਂਦੀਆਂ ਸਨ। ਉਹਨਾਂ ਘੋੜਿਆਂ ਦੇ ਢਿੱਡ ਪਾੜੇ, ਅੰਤੜੀਆਂ ਕੱਢ ਕੇ ਪਰਾਂ ਵਗਾਹ ਮਾਰੀਆਂ ਅਤੇ ਉਹਨਾਂ ਦਾ ਪਿੰਡਾ ਪਲੋਸਦੀਆਂ ਹੋਈਆਂ ਆਖਣ ਲੱਗੀਆਂ, ਵੇਖੋ ਤੁਹਾਡੇ ਅੰਦਰਲੀ ਗੰਦਗੀ ਅਸੀਂ ਕਿਸ ਤਰ੍ਹਾਂ ਸਾਫ਼ ਕਰ ਦਿੱਤੀ ਹੈ। ਘੋੜਿਆਂ ਨੂੰ ਕੋਈ ਹੋਸ਼ ਨਹੀਂ ਸੀ, ਉਹਨਾਂ ਦੀਆਂ ਚੀਕਾਂ ਉਹਨਾਂ ਦੀ ਦੇਹ ਅੰਦਰ ਹੀ ਜੀਰ ਗਈਆਂ ਸਨ। ਜਦ ਲੂੰਬੜੀਆਂ ਜ਼ਖਮੀਆਂ ਦੀ ਮਲਮ ਪੱਟੀ ਤੋਂ ਵਿਹਲੀਆਂ ਹੋਈਆਂ ਤਾਂ ਘੋੜਿਆਂ ਦੀ ਵੱਡੀ ਗਿਣਤੀ ਉਸ ਮਲਮ ਪੱਟੀ ਵਿੱਚ ਹੀ ਸਵਾਸ ਤਿਆਗ ਚੁੱਕੀ ਸੀ। ਲੂੰਬੜੀਆਂ ਦੇ ਮੂੰਹ ਘੋੜਿਆਂ ਦੇ ਮਾਸ ਨਾਲ ਭਰੇ ਹੋਏ ਸਨ। ਉਹਨਾਂ ਨੇ ਆਪਣੀਆਂ ਕਈ ਪੁਸ਼ਤਾਂ ਤੋਂ ਇੰਨੀ ਮਿਕਦਾਰ ਵਿੱਚ ਮਾਸ ਨਹੀਂ ਸੀ ਵੇਖਿਆ। ਪਹਿਲਾਂ ਤਾਂ ਉਹ ਦੂਜੇ ਜਾਨਵਰਾਂ ਦੇ ਮਾਰੇ ਸ਼ਿਕਾਰ ਦੀ ਰਹਿੰਦ ਖੂੰਹਦ ਹੀ ਖਾਂਦੀਆਂ ਰਹੀਆਂ ਸਨ। ਬੁੱਢੀ ਲੂੰਬੜੀ ਵੀ ਅਲਕ ਵਛੇਰਿਆਂ ਦਾ ਮਾਸ ਖਾਣ ਵਿੱਚ ਰੁੱਝੀ ਹੋਈ ਸੀ। ਉਹਨੇ ਪੈਰਾਂ ਵਿੱਚ ਲੇਟੇ ਕਾਲੇ ਮੂੰਹ ਵਾਲੇ ਲੂੰਬੜ ਨੂੰ ਹਲੂਣਿਆ, ਮੇਰੇ ਕੋਲ ਤਾਂ ਵਿਹਲ ਨਹੀਂ, ਤੂੰ ਇਉਂ ਕਰ, ਮੈਂ ਆਪਣੇ ਬਹਾਦਰਾਂ ਦੀਆਂ ਛਾਤੀਆਂ 'ਤੇ ਤਗਮੇ ਲਟਕਾਉਣ ਦਾ ਮਾਣ ਤੈਨੂੰ ਦੇਣਾ ਚਾਹੁੰਦੀ ਹਾਂ। ਕਾਲੇ ਮੂੰਹ ਵਾਲਾ ਲੂੰਬੜ ਝਿਜ ਗਿਆ, ਮੈਂ ਅਸਲ ਵਿੱਚ ਤਾਂ ਘੋੜਾ ਹੀ ਹਾਂ ਨਾ, ਮੈਂ ਕਿਸ ਤਰ੍ਹਾਂ? ਬੁੱਢੀ ਲੂੰਬੜੀ ਨੇ ਉਸਦੀ ਗੱਲ ਟੋਕ ਦਿੱਤੀ, ਤੂੰ ਪਹਿਲਾਂ ਘੋੜਾ ਹੁੰਦਾ ਸੈਂ, ਹੁਣ ਭਾਵੇਂ। ਖਾਂਦਿਆਂ ਖਾਂਦਿਆਂ ਬੁੱਢੀ ਲੂੰਬੜੀ ਦੇ ਢਿੱਡ ਵਿੱਚ ਅਚਨਚੇਤੀ ਸੂਲ ਉੱਠਿਆ। ਉਸ ਚੀਕਾਂ ਮਾਰੀਆਂ, ਤੜਫੀ, ਉਹਨੇ ਆਪਣੇ ਬਚਾਅ ਲਈ ਤਰਲੇ ਲਏ, ਪਰ ਜੰਗਲੀ ਘੋੜਿਆਂ ਦਾ ਮਾਸ ਉਹਨੂੰ ਲੈ ਮੁੱਕਿਆ। ਕਾਲੇ ਮੂੰਹ ਵਾਲੇ ਲੂੰਬੜ ਦੇ ਚਿਹਰੇ 'ਤੇ ਕੁਝ ਹੋਰ ਕਾਲੋਂ ਫਿਰ ਗਈ। ਉਹ ਘਬਰਾਹਟ ਵਿੱਚ ਮੋਈ ਲੂੰਬੜੀ ਦੇ ਪੈਰ ਚੱਟਣ ਲੱਗ ਪਿਆ। ਆਪਣੇ ਵਾਰਸ ਦੀ ਉਡੀਕ ਵਿੱਚ ਬੁੱਢੀ ਲੂੰਬੜੀ ਦੀ ਲੋਥ ਕਈ ਦਿਨਾਂ ਤੱਕ ਸਿੰਘਾਸਣ 'ਤੇ ਪਈ ਪਈ ਸੜਦੀ ਰਹੀ। ਬਘਿਆੜਾਂ ਦੇ ਨੱਥਣੇ ਇੱਕ ਵਾਰ ਫਿਰ ਮੁੜ ਫੜਕੇ, ਲੂੰਬੜੀਆਂ ਫਿਰ ਭੜਕ ਉੱਠੀਆਂ। ਝੀਲ ਦੀ ਜੂਹ ਦੇ ਜ਼ਖਮ ਅਜੇ ਤੱਕ ਅੱਲੇ ਹੀ ਸਨ। ਉਹਨਾਂ ਇਸ ਵਾਰ ਆਪਣਾ ਮੂੰਹ ਬਾਕੀ ਦੇ ਜੰਗਲ ਵੱਲ ਮੋੜ ਲਿਆ। ਜੰਗਲ ਦੇ ਹਰ ਕੋਨੇ ਵਿੱਚ ਘੋੜਿਆਂ ਦੇ ਸੁੰਮਾਂ ਦੇ ਨਿਸ਼ਾਨ ਸਨ। ਹੌਲੀ ਹੌਲੀ ਉਹ ਨਿਸ਼ਾਨ ਮਿਟਣ ਲੱਗ ਪਏ। ਸੜਿਆਂਦ ਵੱਧ ਰਹੀ ਸੀ। ਸੜਿਆਂਦ ਦੀ ਲਾਗ ਸਿਰਫ ਲੂੰਬੜੀਆਂ ਦੀ ਬਿਰਾਦਰੀ ਨੂੰ ਹੀ ਨਹੀਂ, ਜੰਗਲ ਦੇ ਅਨੇਕ ਜੀਵ ਜੰਤੂਆਂ ਨੂੰ ਵੀ ਆਪਣੀ ਲਪੇਟ ਵਿੱਚ ਲੈ ਰਹੀ ਸੀ। ਮਹਾਮਾਰੀ ਫੈਲ ਰਹੀ ਸੀ। ਜੇ ਮੋਏ ਘੋੜਿਆਂ ਦਾ ਮਾਸ ਖਾਣ ਨਾਲ ਇਹ ਮਹਾਂਮਾਰੀ ਫੈਲੀ ਸੀ ਤਾਂ ਇਸਦਾ ਇਲਾਜ ਜਿਉਂਦੇ ਘੋੜਿਆਂ ਕੋਲ ਜ਼ਰੂਰ ਹੋਵੇਗਾ। ਘਬਰਾਈਆਂ ਹੋਈਆਂ ਲੂੰਬੜੀਆਂ ਨੀਲੀ ਝੀਲ ਦੀ ਜੂਹ ਵੱਲ ਦੌੜੀਆਂ। ਉਹਨਾਂ ਆਪਣਾ ਦੋਸਤੀ ਦਾ ਹੱਥ ਘੋੜਿਆਂ ਵੱਲ ਇੰਨਾ ਲੰਮਾ ਕਰ ਦਿੱਤਾ ਕਿ ਘੋੜਿਆਂ ਨੂੰ ਉਹਨਾਂ ਦੀਆਂ ਨੌਂਦਰਾਂ ਦਿਸਣ ਲੱਗ ਪਈਆਂ। ਲੰਮੀ ਪੱਤਝੜ ਪਿੱਛੋਂ ਮੌਸਮ ਬਦਲ ਰਿਹਾ ਸੀ। ਝੁਲਸੀ ਹੋਈ ਝੀਲ ਦੁਆਲੇ ਮੁੜ ਹਰਿਆਲੀ ਦਿਸਣ ਲੱਗ ਪਈ ਸੀ। ਬਾਗਾਂ ਦੇ ਅੰਬਾਂ ਨੂੰ ਬੂਰ ਪੈ ਰਿਹਾ ਸੀ, ਪਰ ਕਈ ਪਰਿੰਦੇ ਝੀਲ ਦੀ ਜੂਹ ਵਿੱਚੋਂ ਬੇਵਤਨ ਹੋ ਰਹੇ ਸਨ। ਤੋਤੇ ਨਵੇਂ ਬਾਗਾਂ ਦੀ ਭਾਲ ਵਿੱਚ ਜੰਗਲ ਜੰਗਲ ਭਟਕ ਰਹੇ ਸਨ।
ਗੁਟਾਰਾਂ ਦੇ ਕਾਫਲੇ ਅੰਬਰ ਦੀ ਪਨਾਹ ਵਿੱਚ ਸਨ। ਚੁਫੇਰੇ ਮਨਹੂਸ ਜਿਹੀ ਚੁੱਪ ਪਸਰੀ ਹੋਈ ਸੀ। ਘੋੜੇ ਹੌਲੀ ਹੌਲੀ ਇਕੱਲ ਦੀ ਸਿੱਪੀ ਵਿੱਚ ਸੁੰਗੜ ਗਏ ਸਨ। ਸਿੱਪੀ ਦੇ ਖੋਲ ਅੰਦਰ ਉੱਡਦੇ ਪਰਿੰਦਿਆਂ ਦੇ ਪਰ ਫੜਫੜਾਉਣ ਦੀ ਆਵਾਜ਼ ਸੁਣਦੀ ਸੀ, ਪਰ ਉਹ ਸਿੱਪੀ ਤੋਂ ਬਾਹਰ ਆਉਣ ਜੋਗੇ ਨਹੀਂ ਸਨ। ਬਾਹਰ ਨਜ਼ਰਾਂ ਦੀ ਨਫ਼ਰਤ ਦਾ ਲਾਵਾ ਸੀ। ਬਾਹਰ ਆਪਣੇ ਹੀ ਜੰਗਲ ਦੀ ਜਲਾਵਤਨੀ ਦਾ ਸੇਕ ਸੀ। ਜੰਗਲ ਜੋ ਹੋਣੀਆਂ ਦਾ ਚਸ਼ਮਦੀਦ ਗਵਾਹ ਸੀ। ਜੰਗਲ ਘੋੜਾ ਨਹੀਂ ਸੀ, ਜੰਗਲ ਲੂੰਬੜੀਆਂ ਦਾ ਓਲਾ ਸੀ। ਜੰਗਲ ਜਨੌਰਾਂ ਦਾ ਰੱਬ ਸੀ, ਪਰ ਉਹ ਰੱਬ ਕਿਤੇ ਨਹੀਂ ਸੀ। ਜੰਗਲ ਇੱਕ ਛਲਾਵਾ ਸੀ ਜਿਸ ਨੂੰ ਸਾਰੇ ਭੋਗ ਰਹੇ ਸਨ। ਉੱਲੂ ਨੇ ਸੋਚਿਆ ਬੋਹੜ ਸੌਂ ਗਿਆ। ਉਹਨੇ ਬੋਹੜ ਨੂੰ ਹਲੂਣਿਆ। ਬੋਹੜ ਸੁੱਤਾ ਹੋਇਆ ਨਹੀਂ ਸੀ, ਪਰ ਉਸਦੀ ਜ਼ਬਾਨ ਨੂੰ ਜਿਵੇਂ ਤੰਦਵਾ ਪਿਆ ਹੋਇਆ ਸੀ। ਉਹ ਖਾਲੀ ਖਾਲੀ ਨਜ਼ਰਾਂ ਨਾਲ ਕੁਝ ਚਿਰ ਹਨੇਰਾ ਡੀਕਦਾ ਰਿਹਾ ਤੇ ਫਿਰ ਬਦਹਵਾਸੀ ਵਿੱਚ ਬੋਲਿਆ, ਤੂੰ ਮੈਨੂੰ ਇਹ ਕਿਹੜੇ ਜੰਗਲ ਦੀ ਕਹਾਣੀ ਸੁਣਾ ਰਿਹਾ ਏ? ਮੈਨੂੰ ਯਕੀਨ ਨਹੀਂ ਆਉਂਦਾ ਕਿ ਕਿਸੇ ਜੰਗਲ ਵਿੱਚ ਇਸ ਤਰ੍ਹਾਂ ਵੀ ਹੋ ਸਕਦਾ ਹੈ। ਮੇਰਾ ਨਹੀਂ ਖਿਆਲ ਕਿ ਜੰਗਲ ਪਾਗਲ ਵੀ ਹੋ ਜਾਂਦੇ ਨੇ। ਹਾਲੇ ਤਾਂ ਬਹੁਤ ਕੁਝ ਤੂੰ ਆਪਣੀਆਂ ਅੱਖਾਂ ਨਾਲ ਵੀ ਵੇਖੇਗਾ, ਹਨੇਰੇ ਵਿੱਚ ਉੱਲੂ ਦੀ ਆਵਾਜ਼ ਕੰਬੀ। ਚੂਹੇ ਹਾਲੇ ਵੀ ਖੁੱਡਾਂ ਵਿੱਚ ਕੰਨ ਖੜੇ ਕਰੀ ਬੈਠੇ ਨੇ। ਸਿੰਘਾਸਣ ਦੇ ਪਾਵਿਆਂ ਦੁਆਲੇ ਹਾਲੇ ਵੀ ਸੱਪਾਂ ਦੇ ਕੁੰਡਲ ਨੇ। ਕਾਵਾਂ ਦੀ ਕਾਂ ਕਾਂ ਹਾਲੇ ਵੀ ਨਹੀਂ ਮੁੱਕੀ। ਗੈਂਡੇ ਹਾਲੇ ਵੀ ਘੋੜਿਆਂ ਨੂੰ ਹੱਲਾ ਸ਼ੇਰੀ ਦੇ ਰਹੇ ਨੇ। ਲੂੰਬੜੀਆਂ ਦੇ ਢਿੱਡ ਭੁੱਖੇ ਦੇ ਭੁੱਖੇ ਨੇ। ਹਾਲੇ ਵੀ ਕਦੇ ਖਰਗੋਸ਼ ਮਰਨ ਦੀ ਸੋ ਆਉਂਦੀ ਹੈ ਤੇ ਕਦੀ ਘੋੜੇ ਦੇ ਮਰਨ ਦੀ ਖਬਰ। ਬਘਿਆੜਾਂ ਦੀ ਗਸ਼ਤ ਹਾਲੇ ਵੀ ਜਾਰੀ ਹੈ। ਬਘਿਆੜਾਂ ਦੀ ਹਿਫਾਜ਼ਤ ਦੀ ਤਾਸੀਰ ਹਾਲੇ ਵੀ ਨਹੀਂ ਬਦਲੀ। ਉਹਨਾਂ ਦੀ ਹਿਫਾਜ਼ਤ ਵਿੱਚ ਹਾਲੇ ਵੀ ਕਈ ਘੋੜੇ ਪਾਗਲ ਹੋ ਜਾਂਦੇ ਨੇ, ਕਈ ਹਲਕ ਜਾਂਦੇ ਨੇ। ਉਫ, ਹੁਣ ਬਸ ਵੀ ਕਰੇਗਾ, ਬੋਹੜ ਨੇ ਕੰਨਾਂ 'ਤੇ ਹੱਥ ਧਰ ਲਏ। ਰਾਤ ਦੇ ਤੀਸਰੇ ਪਹਿਰ ਉੱਲੂ ਨੂੰ ਬੋਲਣਾ ਚਾਹੀਦਾ ਸੀ, ਪਰ ਉਹਨੇ ਚੁੱਪ ਸਾਧ ਲਈ। ਬੋਹੜ ਨੇ ਹੌਲੀ ਜਿਹੀ ਪੁੱਛਿਆ, ਹੁਣ ਸਿੰਘਾਸਣ 'ਤੇ ਕੌਣ ਬੈਠਾ ਹੋਇਆ? ਬੁੱਢੀ ਲੂੰਬੜੀ। ਬੁੱਢੀ ਲੂੰਬੜੀ? ਹਾਂ, ਬੁੱਢੀ ਲੂੰਬੜੀ। ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਇਸ ਤਰ੍ਹਾਂ ਹੀ ਹੋਇਆ, ਉੱਲੂ ਫਿੱਕਾ ਜਿਹਾ ਹੱਸਿਆ। ਬੁੱਢੀ ਲੂੰਬੜੀ ਦੀ ਮੌਤ 'ਤੇ ਇੱਕ ਅੰਤ ਸੀ, ਉਸ ਅੰਤ ਤੋਂ ਪਿੱਛੋਂ ਫਿਰ ਇੱਕ ਸ਼ੁਰੂ ਹੈ, ਜਿਵੇਂ ਹਰ ਅੰਤ ਤੋਂ ਪਹਿਲਾਂ ਇੱਕ ਸ਼ੁਰੂ ਹੁੰਦਾ ਹੈ। ਪਰ ਬੁੱਢੀ ਲੂੰਬੜੀ ਤੇ ਮਰ ਗਈ ਸੀ ਨਾ? ਹਾਂ, ਮਰ ਗਈ ਸੀ। ਫਿਰ ਜਦੋਂ ਬੋਹੜ ਸੌਂ ਜਾਵੇ, ਸਾਰੇ ਉੱਲੂ ਨੂੰ ਮਾਰਨ ਦੀ ਕੋਸ਼ਿਸ਼ ਕਰਨ ਤੇ ਬੁੱਢੀ ਲੂੰਬੜੀ ਸਿੰਘਾਸਣ ਤੇ ਬੈਠ ਜਾਂਦੀ ਹੈ। ਮਰਨ ਪਿੱਛੋਂ ਹਰ ਵਾਰ ਬੁੱਢੀ ਲੂੰਬੜੀ ਹੀ ਮੁੜ ਸਿੰਘਾਸਣ ਤੇ ਬੈਠਦੀ ਹੈ। ਇੱਦਾਂ ਬੋਹੜ ਦੇ ਸੌਣ ਦਾ ਸਰਾਪ ਜੰਗਲੀ ਜਾਨਵਰਾਂ ਨੂੰ ਭੁਗਤਣਾ ਪੈਂਦਾ ਹੈ। ਬੋਹੜ ਦੀਆਂ ਬੇਯਕੀਨੀਆਂ ਅੱਖਾਂ ਵਿੱਚ ਫੈਲ ਗਈਆਂ, ਉਸਦੀ ਜ਼ੁਬਾਨ ਥਥਲਾ ਗਈ। ਇਹ ਕਹਾਣੀ ਕਿਤੇ, ਇਹ ਕਹਾਣੀ? ਹਾਂ, ਇਹ ਕਹਾਣੀ ਇਸੇ ਜੰਗਲ ਦੀ ਹੈ, ਤੇਰੇ ਆਪਣੇ ਜੰਗਲ ਦੀ, ਜਿਹਦੀਆਂ ਸ਼ੇਖੀਆਂ ਮਾਰਦਾ ਤੂੰ ਥੱਕਦਾ ਨਹੀਂ ਸੈਂ। ਬੋਹੜ ਦਾ ਸ਼ਰਮਿੰਦਗੀ ਵਿੱਚ ਸਿਰ ਝੌਂ ਗਿਆ। ਗੁਨਾਹ ਦੀ ਜ਼ਿਲਤ ਦਾ ਅਹਿਸਾਸ ਉਹਦੀਆਂ ਜੜ੍ਹਾਂ ਤੱਕ ਫੈਲ ਗਿਆ। ਉਸ ਆਖਿਆ, ਤੈਨੂੰ ਚਾਹੀਦਾ ਸੀ ਮੈਨੂੰ ਹਲੂਣ ਦਿੰਦਾ, ਤੂੰ ਤੇ ਜਾਗਦਾ ਹੀ ਸੈਂ। ਮੈਂ ਤਾਂ ਹੁਣ ਵੀ ਜਾਗਦਾ ਹਾਂ, ਪਰ ਕੀ? ਮੇਰੀ ਤਾਕਤ ਤਾਂ ਤੇਰੇ ਨਾਲ ਰਲ ਕੇ ਹੀ ਦੂਣ ਸਵਾਈ ਹੁੰਦੀ ਹੈ। ਤੂੰ ਤਾਂ ਉਹਨਾਂ ਦੇ ਲਹੂ ਵਿੱਚ ਰਚਿਆ ਹੋਇਆ ਹੈ, ਤੇਰੇ ਤੋਂ ਬਿਨਾਂ ਮੈਂ ਕੀ ਹਾਂ? ਮੈਂ ਗੂੜੇ ਹਨੇਰੇ ਵਿੱਚ ਜੀਵਾਂ ਦੇ ਅੰਦਰ ਅੱਖਾਂ ਉਗੇੜਦਾ ਹਾਂ, ਪਰ ਉਹ ਮੈਨੂੰ ਮਾਰਨ ਦੀ ਕੋਸ਼ਿਸ਼ ਕਰਦੇ ਨੇ। ਉੱਲੂ ਇੱਕ ਪਲ ਲਈ ਚੁੱਪ ਕਰ ਗਿਆ ਤੇ ਬੋਹੜ ਵੱਲੋਂ ਮੂੰਹ ਪਰਾਂ ਫੇਰ ਕੇ ਭਾਰੀ ਆਵਾਜ਼ ਵਿੱਚ ਬੋਲਿਆ, ਵੇਖ ਤੇਰੇ ਸੁੱਤੇ ਹੋਣ ਦੀ ਸਜ਼ਾ ਕਿੰਨੀ ਜ਼ਿਆਦਾ ਸੀ। ਵੇਖ, ਜਨੌਰ ਸੋਚਦੇ ਨੇ ਬੋਹੜ ਵੀ ਮਰ ਗਿਆ ਹੈ ਤੇ ਉੱਲੂ ਵੀ। ਬੋਹੜ ਨੇ ਸਿਰ ਉਤਾਂਹ ਚੁੱਕਿਆ। ਰਾਤ ਆਖਰੀ ਪਹਿਰ ਤੋਂ ਅਗਾਂਹ ਪੈਰ ਪੁੱਟ ਰਹੀ ਸੀ। ਉਹਨੇ ਸਿੱਧਾ ਉੱਲੂ ਦੀਆਂ ਅੱਖਾਂ ਵਿੱਚ ਚੱਕਿਆ।
मैं जोदा हाले नींद लानत है, तू सुनदा है ना, हुण नींद लानत है मेरे लिए। ਸੀ ਜਸਬੀਰ ਭੁੱਲਰ ਦੀ ਕਹਾਣੀ ਬੁੱਢੀ ਲੂੰਬੜੀ ਤੇ ਜੰਗਲੀ ਘੋੜੇ।